हेलो स्टूडेंट्स, आज असी जिहड़ा टॉपिक डिस्कस करन जा रहे हैं, सेफ्टी चैप्टर का टॉपिक है इलेक्ट्रॉनिक वहीकल स्टेबिलिटी। तुहाडे लई नवा ही कंसैप्ट एक जिहदे च असी पढ़ांगे भी वहीकल नूं असी किस तरह इलेक्ट्रॉनिकली कंट्रोल करते हैं। अजकल दी गड्डियां दे विच, वधिया गड्डियां, पोर्श गड्डियां दे विच इह सिस्टम लग्गिया आ रहा है। इह काम किद्दां करदा है, चीज़ की है, की यूज ने, उन्हां बारे आपां डिस्कस करते हैं। इट इज़ ऑल्सो नोन एज इलेक्ट्रॉनिक स्टेबिलिटी कंट्रोल। वैसे जिहड़ा टॉपिक है वह है जी इलेक्ट्रॉनिक वहीकल स्टेबिलिटी। इहनू असी इलेक्ट्रॉनिक स्टेबिलिटी कंट्रोल भी कहने हाँ, इलेक्ट्रॉनिक स्टेबिलिटी प्रोग्राम भी कहने हाँ, वहीकल स्टेबिलिटी कंट्रोल भी कहने हाँ, एंड अंडर सैवरल ट्रेड नेम्स यूज बाय द वेरियस वहीकल मैनुफैक्चरर्स। तो कई वहीकल मैनुफैक्चर की करते हैं भी अपनी फर्म, जिवें अपनी कंपनी है जो उन्हां दा ट्रेड नेम है, उस नाल रिलेटिड नेम भी इहनूं दे दिंदे ने। जिद्दां आपां वहीकल स्टेबिलिटी कंट्रोल कहता तां उन्हां ने अपनी कंपनी वल्लों अपना ही कोई नवां नाम कढ़ता, ते उह अपने अकॉर्डिंग भी नाम कंपनी कोई भी दे सकती है। वैसे जिहड़ी चीज़ आपां डिस्कस करन लगे हां उह है जी इलैक्ट्रॉनिक वहीकल स्टेबिलिटी। जिद्दां नाम तों ही पता लग जांदा पढ़ सुन के, इलैक्ट्रॉनिक वहीकल स्टेबिलिटी मतलब वहीकल दी स्टेबिलिटी करनी, वहीकल नू स्टेबल करन दी कोशिश करनी इलेक्ट्रॉनिकली। इलेक्ट्रॉनिकली मतलब अपने आप विद दी हेल्प ऑफ सेंसर्स, विद दी हेल्प ऑफ माइक्रो प्रोसेसर्स, माइक्रो कंट्रोलर्स, आपां किसी वहीकल नू स्टेबल करन दी कोशिश करते हैं, वहीकल दी स्टेबिलिटी इनक्रीज करन दी कोशिश करते हैं। उहनू असीं कहिंदे इलेक्ट्रॉनिक वहीकल स्टेबिलिटी। इहनू असीं इलैक्ट्रॉनिक स्टेबिलिटी कंट्रोल भी कहांगे। ज़्यादा आपां अगे वर्ड यही यूज़ करांगे, इलैक्ट्रॉनिक स्टेबिलिटी कंट्रोल या ESC। ठीक है जी, कई बार आपां नूं प्रोग्राम भी कह सकते हैं, वहीकल स्टेबिलिटी कंट्रोल भी कह सकते हैं। अलग अलग ट्रेड वाले बंदे, अलग अलग मैनुफैक्चरर्स जिहड़े ने इहदा नाम कुछ भी रख सकते हैं। अगों की कहिंदे हो, इट इज़ द इलैक्ट्रॉनिक सिस्टम डिजाइन टू इंप्रूव ए पर्टिकुलरली एट द लिमिट्स वेयर द ड्राइवर माइट लोज कंट्रोल ऑफ द वहीकल। कहिंदे एक इलैक्ट्रॉनिक सिस्टम है, इहनू डिजाइन कादे वास्ते कीता गया है, इंप्रूव करन वास्ते। किस चीज़ नू इंप्रूव करन वास्ते? स्टेबिलिटी नू इंप्रूव करन वास्ते, सेफ्टी नू इंप्रूव करन वास्ते। पर्टिकुलरली एट द लिमिट्स वेयर द ड्राइवर माइट लोज कंट्रोल ऑफ द वहीकल। कहिंदे इदां दी जगह ते वी जदों ड्राइवर जिहड़ा है उह इहदे उत्तों अपने वहीकल दे उत्तों कंट्रोल जिहड़ा है उहदे हत्थों निकलना जदों स्टार्ट हो जांदा ड्राइवर दे हत्थों, उदों फिर इलैक्ट्रॉनिक वहीकल स्टेबिलिटी जिहड़ा काम है उह काम करदा है। वी मतलब जिहड़ा इलैक्ट्रॉनिक स्टेबिलिटी कंट्रोल है इह उदों काम करदा है जिस कंडीशन ते आ के ड्राइवर कोलों वहीकल दा जिहड़ा कंट्रोल है ਉਹ ਲੂਜ਼ ਹੋਣਾ ਸਟਾਰਟ ਹੋ ਜਾਂਦਾ। ਮਤਲਬ ਡਰਾਈਵਰ ਹਮੇਸ਼ਾ ਹਰ ਟਾਈਮ ਨਹੀਂ ਆਪਣਾ ਕੰਟਰੋਲ ਜਿਹੜਾ ਉਹ ਵਹੀਕਲ 'ਤੇ ਰੱਖ ਸਕਦਾ। ਕੁਛ ਟਾਈਮ ਇੱਦਾਂ ਦੇ ਵੀ ਹੁੰਦੇ ਨੇ ਜਦੋਂ ਡਰਾਈਵਰ ਦੇ ਹੱਥੋਂ ਵੀ ਗੱਲ ਬਾਹਰ ਨਿਕਲ ਜਾਂਦੀ ਹੈ, ਉਦੋਂ ਫਿਰ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਜਿਹੜਾ ਉਹ ਕੰਮ ਕਰਦਾ ਹੈ, ਉਹ ਹੈਲਪ ਕਰਦਾ ਗੱਡੀ ਨੂੰ ਕੰਟਰੋਲ ਕਰਨ ਦੀ, ਗੱਡੀ ਨੂੰ ਸੰਭਾਲਣ ਦੀ। ਉਹ ਕਿੱਦਾਂ? ਉਹ ਅਸੀਂ ਵੀਡੀਓਜ਼ ਵਗੈਰਾ ਤੁਹਾਨੂੰ ਦਿਖਾਉਂਗਾ, ਵੀਡੀਓਜ਼ ਵਗੈਰਾ ਤੋਂ ਕਲੀਅਰ ਹੋਏਗਾ ਵੀ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਕੀ ਹੈ ਜਾਂ ਇਲੈਕਟ੍ਰੋਨਿਕ ਵਹੀਕਲ ਸਟੇਬਿਲਿਟੀ ਕੀ ਹੈ। ਇਟ ਯੂਜਿਸ ਐਨ ਇਲੈਕਟ੍ਰੋਨਿਕਲੀ ਕੰਟਰੋਲਡ ਚੈਸੀ ਸਬ ਸਿਸਟਮ ਫੋਰ ਦਿਸ ਪਰਪਸ। ਉਹ ਕਹਿੰਦੇ ਇਹਨੂੰ ਇਸ ਸਿਸਟਮ ਦੇ ਲਈ ਕੀ ਕੀਤਾ ਜਾਂਦਾ ਹੈ, ਇੱਕ ਇਲੈਕਟ੍ਰੋਨਿਕਲੀ ਕੰਟਰੋਲਡ ਚੈਸੀ ਨੂੰ ਯੂਜ਼ ਕੀਤਾ ਜਾਂਦਾ ਹੈ। ਮਤਲਬ ਚੈਸੀ ਦੇ ਵਿੱਚ ਇੱਦਾਂ ਦੇ ਇਲੈਕਟ੍ਰੋਨਿਕ ਪਾਰਟਸ ਲੱਗੇ ਨੇ, ਇੱਦਾਂ ਦੇ ਇਲੈਕਟ੍ਰੋਨਿਕ ਸੈਂਸਰਸ ਲੱਗੇ ਨੇ ਜਾਂ ਹੋਰ ਚੀਜ਼ਾਂ ਲੱਗੀਆਂ ਨੇ ਜਿਹੜੀਆਂ ਕੀ ਕਰਦੀਆਂ ਇਲੈਕਟ੍ਰੋਨਿਕਲੀ ਗੱਡੀ ਨੂੰ ਕੰਟਰੋਲ ਕਰਦੀਆਂ। ECU ਤੁਸੀਂ ਪੜ੍ਹਿਆ ਹੋਏਗਾ ਜਾਂ ACCC ਦੇ ਵਿੱਚ ਪੜ੍ਹੋਗੇ, ਇੰਜਨ ਕੰਟਰੋਲ ਯੂਨਿਟ ਜਿਹਨੂੰ ਅਸੀਂ ਕਹਿੰਦੇ ਹਾਂ, ਜਾਂ ECM ਕਹਿੰਦੇ ਹਾਂ, ਇੰਜਨ ਕੰਟਰੋਲ ਮੋਡਿਊਲ। ਵਿਦ ਦੀ ਹੈਲਪ ਆਫ ਇੰਜਨ ਕੰਟਰੋਲ ਮੋਡਿਊਲ ਐਂਡ ਵਿਦ ਦੀ ਹੈਲਪ ਆਫ ਅਦਰ ਸੈਂਸਰਸ ਆਪਾਂ ਕੀ ਕਰਨਾ, ਗੱਡੀ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਨੀ ਹੈ, ਤਾਂ ਹੀ ਉਹਨੂੰ ਅਸੀਂ ਇਲੈਕਟ੍ਰੋਨਿਕ ਵਹੀਕਲ ਸਟੇਬਿਲਿਟੀ ਕਹਿ ਸਕਦੇ ਹਾਂ। ਮਤਲਬ ਵਹੀਕਲ ਨੂੰ ਸਟੇਬਲ ਕਰਨ ਦੀ ਕੋਸ਼ਿਸ਼ ਕਰਨੀ ਹੈ। ਉਹਨਾਂ ਨੇ ਕੀ ਕਿਹਾ ਜੀ, ਇੱਕ ਚੈਸੀ ਦੇ ਵਿੱਚ ਇੱਕ ਸਬ ਸਿਸਟਮ ਲੱਗਾ ਹੋਏਗਾ ਜਿਹੜਾ ਇਲੈਕਟ੍ਰੋਨਿਕਲੀ ਕੰਟਰੋਲਡ ਹੋਏਗਾ। ਮਤਲਬ ਚੈਸੀ ਦਾ ਹੀ ਪਾਰਟ ਹੋਏਗਾ ਸਬ ਸਿਸਟਮ, ਮਤਲਬ ਉਹਦਾ ਹੀ ਇੱਕੋ ਪਾਰਟ ਹੋਏਗਾ ਜਿਹੜਾ ਇਲੈਕਟ੍ਰੋਨਿਕਲੀ ਕਿਸੇ ਚੀਜ਼ ਨੂੰ ਕੰਟਰੋਲ ਕਰੇਗਾ। ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਏਮਸ ਟੂ ਇਨਸ਼ੋਰ ਦੀ ਬੈਸਟ ਪੋਸੀਬਲ ਲੈਵਲ ਆਫ ਐਕਟਿਵ ਸੇਫਟੀ, ਰਾਈਡ ਕੁਆਲਿਟੀ ਐਂਡ ਡਰਾਈਵਿੰਗ ਪਲੇਅਰ ਅੰਡਰ ਦੀ ਗਿਵਨ ਡਰਾਈਵਿੰਗ ਕੰਡੀਸ਼ਨਸ। ਕਹਿੰਦੇ ਜਿਹੜਾ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਹੈ ਜਾਂ ਇਲੈਕਟ੍ਰੋਨਿਕ ਸਟੇਬਿਲਿਟੀ ਪ੍ਰੋਗਰਾਮ ਕਹਿ ਲਓ,
व्हीकल स्टेबिलिटी प्रोग्राम कह लो, व्हीकल स्टेबिलिटी कंट्रोल कह लो, जो मर्जी कह लो, यह जो इलेक्ट्रॉनिक स्टेबिलिटी कंट्रोल है यदा एम की है, मेन काम की है यदा एनश्योर करना बेस्ट पॉसिबल लेवल्स ऑफ एक्टिव सेफ्टी, मतलब सेफ्टी का जोड़ा मैक्सिमम लेवल है, बेस्ट पॉसिबल लेवल है, उन्होंने इंश्योर करना वो बनिया रहे ड्यूरिंग दी ड्राइविंग, सेफ्टी जी हमेशा वास्ते बनी रहे, वो इंश्योर करना इलेक्ट्रॉनिक स्टेबिलिटी कंट्रोल का काम है। इस तो इलावा राइड क्वालिटी, राइड क्वालिटी का मतलब की है, जो भी आप किसी गड्डी दे विच राइड लईए तो सानू एक कंफर्ट राइड मिले, वो कंफर्ट राइड किन्ने प्रोवाइड करनी है इलेक्ट्रॉनिक स्टेबिलिटी कंट्रोल ने। एंड ड्राइविंग प्लेयर, ड्राइविंग प्लेयर का मतलब की है भी जिहड़ा बंदा ड्राइव करता पाया ना उन्होंने भी प्लेयर होवे, उहदे लई भी आरामदायक होवे, एन होवे भी मतलब ड्राइविंग जिहड़ा बंदा करता पाया जिहड़ा ड्राइवर है उन्होंने मतलब उहदे माइंड ते किसी तरह की टेंशन ना होवे, उन्होंने पता होवे भी जे गड्डी मेरे कंट्रोल तो बाहर हो भी जाएगी तो इलेक्ट्रॉनिक स्टेबिलिटी कंट्रोल लगा है, उन्हें व्हीकल नू अपने आप संभाल लेना है अंडर दी गिवन गिवन ड्राइविंग कंडीशंस। इहदा मतलब की है वे जिहड़ियां ड्राइविंग दी कंडीशंस ने वो जेन्युइन होन, ऐ नहीं भी तुसी अपने वालों सोच लो भी गड्डी तुसी 180 दी स्पीड ते चलांदे पे हो ते तुहाडे माइंड च ऐ होवे भी इलेक्ट्रॉनिक स्टेबिलिटी कंट्रोल ने गड्डी नू कंट्रोल कर देना है, उस टाइम ते जाके फिर गड्डी दा जिहड़ा स्टेबिलिटी कंट्रोल सिस्टम है वो भी काम करना बंद कर देंदा है। गिविंग ड्राइविंग कंडीशन दा मतलब की हो गया, एक लिमिट तक जे गड्डी एक लिमिट दी स्पीड ते चलदी पई है फिर ही उहनू कंट्रोल कीता जा सकदा है, जे लिमिट तो इंक्रीज करके फिर उन्होंने कंट्रोल भी स्टेबिलिटी कंट्रोल भी उन्होंने कंट्रोल नहीं कर सकता। इतने इलेक्ट्रॉनिक स्टेबिलिटी कंट्रोल का उन्होंने मेन एम की कहता भी एक तो सेफ्टी बना के रखना, दूजा राइड क्वालिटी प्रोवाइड करना, तीजा ड्राइविंग प्लेयर प्रोवाइड करना, ड्राइविंग प्लेयर मतलब ड्राइवर नू कंफर्ट प्रोवाइड करना किसी भी कंडीशन दे विच अंडर दी गिवन ड्राइविंग कंडीशन, मतलब जो ड्राइविंग दी कंडीशन सीगियां उन्हां दे विच ड्राइविंग नू प्लेयर प्रोवाइड करना ड्राइवर नू। इलेक्ट्रॉनिक स्टेबिलिटी कंट्रोल इज एन एक्टिव सेफ्टी टेक्नोलॉजी दैट असिस्ट द ड्राइवर टू कीप द व्हीकल ऑन द डिजायर्ड पाथ एंड देयर बाय हेल्प्स टू प्रिवेंट एक्सीडेंट्स। जिहड़ा इलेक्ट्रॉनिक स्टेबिलिटी कंट्रोल है वो एक एक्टिव सेफ्टी टेक्नोलॉजी है जिहड़ी अजकल आपां नवी नवी गड्डियां च यूज करनी शुरू कीती है, हर गड्डी दे विच इलेक्ट्रॉनिक स्टेबिलिटी कंट्रोल नहीं लगा हुंदा, जिहड़ियां वधिया गड्डियां आ रहियां मर्सिडीज वगैरह या ऑडी वगैरह उन्हां दे विच ही इलेक्ट्रॉनिक स्टेबिलिटी कंट्रोल लगा होएगा। दैट असिस्ट द ड्राइवर, इन्हें की करना है ड्राइवर नू असिस्ट करना है, ड्राइवर की हेल्प करनी है कादे विच, टू कीप द व्हीकल ऑन द डिजायर्ड पाथ, किसी भी व्हीकल नू उहदे डिजायर्ड पाथ ते रखण दे लई। डिजायर्ड पाथ का मतलब की है जिस पाथ ते ड्राइवर गड्डी नू ड्राइव करना चाहता है उसे पाथ ते रखण दे लई इन्हें ड्राइवर की हेल्प करनी है, एंड देयर बाय हेल्प टू प्रिवेंट एक्सीडेंट्स, ते ऐदां कदे च हैल्प करनी है एक्सीडेंट तो बचाने दे विच हैल्प करनी है। फॉर एग्जाम्पल असी एक स्पीड ते जा रहे सीगे, मान लो 100 दी स्पीड ते जा रहे सीगे, सडनली सानू नज़र आया भी फ्रंट साइड ते कोई चीज़ पई है या कोई चीज़ अगों आ रही है, असी अपनी गड्डी नू स्लो डाउन करांगे, स्लो डाउन करके गड्डी साइड तो कढ़ांगे, ओवरटेक करन दी कोशिश करांगे स्लो करके। इलेक्ट्रॉनिक व्हीकल स्टेबिलिटी ने की करना है, अपने आप सेंस कर लेना है भी फ्रंट ते कोई चीज़ है ते उन्हें अपने आप इंजन की स्पीड नू घटाना स्टार्ट कर देना है या टायर की जिहड़ी रोटेशन है उन्हू घटाना स्टार्ट कर देना है, मतलब एक तरह की यह कंट्रोल आ गया गड्डी दे कोल अपने आप ही जिहदे च वह की कर सकता है गड्डी दी गड्डी नू स्टेबल बनाने दे विच हेल्प करता है। मतलब जो डिजायर्ड पाथ है ना किसी ड्राइवर का, ड्राइवर जिधर जाना चाहता है जिहड़े पाथ ते जाना चाहता है उधर उन्हू भेजन की कोशिश करनी है बिना एक्सीडेंट तो, एक्सीडेंट तो बचा के। Electronic stability control is specially effective in keeping the vehicle on the road and avoiding rollover accident, which account for over one third of all fatalities in single vehicle accidents. जिहड़ा electronic stability control है specially effective किथे वे वही vehicle नूं road दे उपर रखन दे विच, vehicle नूं road तो उन्हें डिगन नहीं देना, मतलब अवॉयड करना है कदे तो रोल ओवर एक्सीडेंट तो। रोल ओवर एक्सीडेंट की होंगे गड्डी का पलटना, जो भी कोई गड्डी पलटती उन्होंने असं रोल ओवर कहने, रोल ओवर दो तरह का होंगे, जो साइड ज रीयर, जो गड्डी एक पासे पलटती है ज गड्डी पिछे पलटती है, जो गड्डी पिछे पलटती उन्होंने असं रीयर रोल ओवर कह दें, जो गड्डी साइड में पलटती उन्होंने असं साइड रोल ओवर कह दें, विच अकाउंट फॉर ओवर वन थर्ड ऑफ ऑल फैटिलिटीज इन सिंगल व्हीकल एक्सीडेंट।
ਕਹਿੰਦੇ ਜਿੰਨੇ ਵੀ ਐਕਸੀਡੈਂਟ ਹੁੰਦੇ ਨੇ ਉਹਨਾਂ ਦੇ ਵਿੱਚੋਂ ਜਿੰਨੀਆਂ ਵੀ ਫੈਟਲਿਟੀਜ਼ ਹੁੰਦੀਆਂ, ਮਤਲਬ ਮੰਨ ਲਓ ਐਕਸੀਡੈਂਟ ਦੇ ਨਾਲ ਜਿੰਨੇ ਵੀ ਬੰਦੇ ਮਰਦੇ ਨੇ ਨਾ, ਉਹਨਾਂ 'ਚੋਂ 1/3, ਜੇ 100 ਬੰਦਾ ਮਰਿਆ ਮੰਨ ਲਓ ਐਕਸੀਡੈਂਟ ਦੇ ਨਾਲ ਇੱਕ ਦਿਨ ਦੇ ਵਿੱਚ, ਉਹਨਾਂ 'ਚੋਂ 33 ਬੰਦੇ ਜਿਹੜੇ ਮਰਦੇ ਨੇ ਉਹ ਰੋਲ ਓਵਰ ਕਾਰਨ ਮਰਦੇ ਨੇ, ਮਤਲਬ ਰੋਲ ਓਵਰ ਐਕਸੀਡੈਂਟ ਹੋਇਆ ਤੇ ਉਹਨਾਂ ਦੇ ਵਿੱਚ ਐਕਸੀਡੈਂਟ ਦੇ ਨਾਲ ਬੰਦਾ ਫੈਟਲ ਹੋ ਗਿਆ, ਮਰ ਗਿਆ। ਠੀਕ ਹੈ, 1/3 ਮਤਲਬ ਤੀਜਾ ਹਿੱਸਾ ਐਕਸੀਡੈਂਟ ਦਾ ਫੈਟਲਿਟੀਜ਼ ਜਿਹੜੇ ਨੇ ਉਹ ਰੋਲ ਓਵਰ ਕਰਕੇ ਨੇ। ਤੇ ਜੇ ਆਪਾਂ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਯੂਜ਼ ਕਰਦੇ ਆ ਨਾ, ਤੇ ਆਪਾਂ ਰੋਲ ਓਵਰ ਨੂੰ ਬਚਾ ਸਕਦੇ ਆ, ਰੋਲ ਓਵਰ ਹੋਣ ਤੋਂ ਗੱਡੀ ਨੂੰ ਰੋਕ ਸਕਦੇ ਆ, ਰੋਲ ਓਵਰ ਮਤਲਬ ਪਲਟਣ ਤੋਂ ਰੋਕ ਸਕਦੇ ਆ। ਇਹ ਅਸੀਂ ਪਹਿਲੇ ਵੀ ਗੱਲ ਕੀਤੀ, ਰੋਲ ਓਵਰ ਦੋ ਤਰ੍ਹਾਂ ਦੇ ਨੇ, ਮਤਲਬ ਗੱਡੀ ਦੋ ਤਰੀਕੇ ਨਾਲ ਪਲਟਦੀ ਹੈ, ਜਾਂ ਤਾਂ ਪਿੱਛੇ ਨੂੰ ਜਾਂ ਸਾਈਡ ਨੂੰ। ਜੇ ਆਪਾਂ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਯੂਜ਼ ਕਰਾਂਗੇ, ਉਹ ਕੀ ਕਰੇਗਾ, ਵਹੀਕਲ ਨੂੰ ਰੋਡ ਤੇ ਰੱਖਣ ਦੀ ਕੋਸ਼ਿਸ਼ ਕਰੇਗਾ, ਵਹੀਕਲ ਜਦੋਂ ਰੋਡ ਤੇ ਰਹੇਗਾ ਉਹਦੇ ਪਲਟਣ ਦਾ ਖਤਰਾ ਘੱਟ ਜਾਏਗਾ, ਜੇ ਉਹਦੇ ਪਲਟਣ ਦਾ ਖਤਰਾ ਘੱਟ ਜਾਏਗਾ ਫਿਰ 1/3 ਜਿਹੜੇ ਐਕਸੀਡੈਂਟ ਹੋਣਗੇ ਉਹ ਘੱਟ ਜਾਣਗੇ, ਕਿਉਂਕਿ ਜਦੋਂ ਵੀ ਗੱਡੀ ਪਲਟਦੀ ਹੈ ਉਦੋਂ ਫਿਰ ਇਹ ਸ਼ਿਓਰ ਹੋ ਜਾਂਦਾ ਵੀ ਕੋਈ ਨਾ ਕੋਈ ਫੈਟਲ ਐਕਸੀਡੈਂਟ ਹੋਇਆ, ਕੋਈ ਨਾ ਕੋਈ ਵੱਡਾ ਐਕਸੀਡੈਂਟ ਹੋਇਆ, ਤੇ ਉਹਦੇ ਵਿੱਚ ਕੋਈ ਐਕਸੀਡੈਂਟ ਵੀ, ਕੋਈ ਡਿਸੀਜ਼ਡ ਵੀ ਪੱਕਾ ਹੋਏਗਾ, ਮਤਲਬ ਕੋਈ ਡੈਥ ਵਗੈਰਾ ਵੀ ਜ਼ਰੂਰ ਹੋਏਗੀ। ਇਨ 1995 1995 ਦੇ ਵਿੱਚ ਬੋਸ਼ ਕੰਪਨੀ ਨੇ ਪਹਿਲਾ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਜਿਹੜਾ ਸੀਗਾ, ਪਹਿਲਾ ਸਪਲਾਇਰ ਬਣਿਆ ਸੀਗਾ ਜਿਹੜਾ ਮਰਸੀਡੀਜ਼ ਬੈਂਜ਼ ਐਸ ਕਲਾਸ ਸੈਡਾਨ ਦੇ ਵਿੱਚ ਲੱਗਾ ਸੀਗਾ ਵੀ, ਮਤਲਬ 1995 ਦੇ ਵਿੱਚ ਬੋਸ਼ ਕੰਪਨੀ ਨੇ ਮਰਸੀਡੀਜ਼ ਨੂੰ ਪਹਿਲਾ ਦਿੱਤਾ ਸੀਗਾ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ, ਇਲੈਕਟ੍ਰੋਨਿਕ ਵਹੀਕਲ ਸਟੇਬਿਲਿਟੀ, ਜਿਹੜੀ ਉਹਨਾਂ ਨੇ ਆਪਣੀ ਗੱਡੀ ਦੇ ਵਿੱਚ ਇੰਸਟਾਲ ਕੀਤੀ ਸੀਗੀ। ਐਸ ਕਲਾਸ, ਇਹ ਮਰਸੀਡੀਜ਼ ਐਸ ਕਲਾਸ ਹੈ, ਐਸ ਕਲਾਸ ਦੇ ਵਿੱਚ 1995 ਦੇ ਵਿੱਚ ਬੋਸ਼ ਕੰਪਨੀ ਨੇ ਪਹਿਲਾ ਉਹਨਾਂ ਨੂੰ ਸੈਂਸਰ ਪ੍ਰੋਵਾਈਡ ਕਰਤਾ ਸੀਗਾ, ਪਹਿਲਾ ਸਟੇਬਿਲਿਟੀ ਕੰਟਰੋਲ ਦਾ ਸਿਸਟਮ ਪ੍ਰੋਵਾਈਡ ਕਰਤਾ ਸੀਗਾ ਜਿਹੜਾ ਵਹੀਕਲ ਨੂੰ ਸਟੇਬਲ ਰੱਖਣ ਦੇ ਵਿੱਚ ਹੈਲਪ ਕਰਦਾ ਸੀਗਾ। ਮਤਲਬ 1995 ਤੋਂ ਅਪਰੋਕਸੀਮੇਟਲੀ 25 ਸਾਲ ਤੋਂ ਇਹ ਚੱਲਦਾ ਆ ਰਿਹਾ ਇਲੈਕਟ੍ਰੋਨਿਕ ਵਹੀਕਲ ਸਟੇਬਿਲਿਟੀ, ਬਟ ਇੰਡੀਆ ਦੇ ਵਿੱਚ ਹਜੇ ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਹਰ ਗੱਡੀ ਦੇ ਵਿੱਚ ਇੰਸਟਾਲ ਹੋਏਗਾ, ਹਾਰਡਲੀ 10 ਤੋਂ ਲੈ ਕੇ 15% ਗੱਡੀਆਂ ਦੇ ਵਿੱਚ ਇਲੈਕਟ੍ਰੋਨਿਕ ਵਹੀਕਲ ਸਟੇਬਿਲਿਟੀ ਹਜੇ ਤੱਕ ਆਇਆ। ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਕੰਪੇਅਰਸ ਦੀ ਡਰਾਈਵਰ ਇੰਟੈਂਡਿਡ ਡਾਇਰੈਕਸ਼ਨ ਇਨ ਐਂਡ ਬ੍ਰੇਕਿੰਗ ਇਨਪੁਟਸ ਟੂ ਦੀ ਵਹੀਕਲ ਰਿਸਪੋਂਸ। ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਕੀ ਕਰਦਾ ਹੈ, ਕੰਪੇਅਰ ਕਰਦਾ ਹੈ, ਕਿਹਨੂੰ ਕੰਪੇਅਰ ਕਰਦਾ ਹੈ, ਡਰਾਈਵਰਸ ਇੰਟੈਂਡਿਡ ਡਾਇਰੈਕਸ਼ਨ ਇਨ ਐਂਡ ਬ੍ਰੇਕਿੰਗ ਇਨਪੁਟਸ ਟੂ ਦੀ ਵਹੀਕਲ ਰਿਸਪੋਂਸ। ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਦਾ ਕੀ ਕੰਮ ਹੋਏਗਾ, ਉਹ ਕੰਪੇਅਰ ਕਰੇਗਾ, ਕਿਸ ਚੀਜ਼ ਨੂੰ ਕੰਪੇਅਰ ਕਰੇਗਾ ਵੀ ਡਰਾਈਵਰ ਦੀ ਇੰਟੈਂਡਿਡ ਡਾਇਰੈਕਸ਼ਨ ਕੀ ਹੈ, ਮਤਲਬ ਡਰਾਈਵਰ ਕਿੱਧਰ ਨੂੰ ਜਾਣਾ ਚਾਹੁੰਦਾ ਹੈ, ਅਤੇ ਡਰਾਈਵਰ ਦੀ ਜਿਹੜੀ ਬ੍ਰੇਕਿੰਗ ਇਨਪੁੱਟ ਹੈ ਉਹ ਕਿੰਨੀ ਹੈ, ਡਰਾਈਵਰ ਜੇ ਬ੍ਰੇਕ ਮਾਰਦਾ ਪਿਆ ਕਿੰਨੀ ਸਪੀਡ ਦੇ ਨਾਲ, ਕਿੰਨੇ ਫੋਰਸ ਦੇ ਨਾਲ ਬ੍ਰੇਕ ਮਾਰਨ ਦੀ ਕੋਸ਼ਿਸ਼ ਕਰਦਾ ਪਿਆ, ਜਾਂ ਕਿੰਨੀ ਘੱਟ ਸਪੀਡ ਦੇ ਨਾਲ ਬ੍ਰੇਕ ਮਾਰਨ ਦੀ ਕੋਸ਼ਿਸ਼ ਕਰਦਾ ਪਿਆ, ਅਤੇ ਉਸ ਬ੍ਰੇਕ ਮਾਰਨ ਦੇ ਨਾਲ ਅਤੇ ਉਸ ਡਰਾਈਵਰ ਦੀ ਡਾਇਰੈਕਸ਼ਨ ਦੇ ਨਾਲ, ਮਤਲਬ ਸਟੇਅਰਿੰਗ ਦੇ ਨਾਲ, ਸਟੇਅਰਿੰਗ ਅਤੇ ਬ੍ਰੇਕ ਦੋ ਚੀਜ਼ਾਂ ਤੋਂ ਉਹਨੇ ਕੰਪੇਅਰ ਕਰਨਾ ਹੈ ਵੀ ਡਰਾਈਵਰ ਨੇ ਸਟੇਅਰਿੰਗ ਕਿੰਨੀ ਕੁ ਸਪੀਡ, ਕਿੰਨੀ ਕੁ ਫੋਰਸ ਦੇ ਨਾਲ ਸਟੇਅਰਿੰਗ ਵੀਲ ਨੂੰ ਪਕੜਿਆ ਹੋਇਆ, ਜਾਂ ਸਟੇਅਰਿੰਗ ਵੀਲ ਨੂੰ ਇਨਪੁੱਟ ਦਿੰਦਾ ਪਿਆ, ਜਾਂ ਕਿੰਨੀ ਸਪੀਡ 'ਤੇ ਉਹ ਬ੍ਰੇਕ ਮਾਰਨ ਦੀ ਕੋਸ਼ਿਸ਼ ਕਰਦਾ ਪਿਆ, ਅਤੇ ਉਹਦੇ ਨਾਲ ਵਹੀਕਲ ਦਾ ਕੀ ਰਿਸਪੋਂਸ ਆਉਂਦਾ ਪਿਆ। ਮੰਨ ਲਓ ਆਪਾਂ ਇੱਕਦਮ ਰਾਈਟ ਐਂਟਰ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ, ਰਾਈਟ ਭੇਜਣ ਦੀ ਕੋਸ਼ਿਸ਼ ਕਰਦੇ ਪਏ ਹਾਂ ਵਹੀਕਲ ਨੂੰ, ਬਟ ਵਹੀਕਲ ਸਾਡਾ ਰੇਟ ਰਾਈਟ ਜਾ ਰਿਹਾ ਜਾਂ ਨਹੀਂ ਜਾ ਰਿਹਾ, ਉਹ ਵਹੀਕਲ ਦੇ ਰਿਸਪੋਂਸ ਨੂੰ ਕੰਪੇਅਰ ਕਰਦਾ ਇਲੈਕਟ੍ਰੋਨਿਕ ਸਟੇਬਿਲਿਟੀ। ਕਹਿਣ ਤੋਂ ਮਤਲਬ ਕੀ ਹੈ ਵੀ ਜਿਹੜਾ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਹੈ ਨਾ, ਇਹ ਕੀ ਕਰਦਾ, ਕੰਪੇਅਰ ਕਰਦਾ, ਕਿਸ ਚੀਜ਼ ਨੂੰ ਕੰਪੇਅਰ ਕਰਦਾ ਵੀ ਡਰਾਈਵਰ ਕਿੱਧਰ ਗੱਡੀ ਨੂੰ ਲੈ ਕੇ ਜਾਣਾ ਚਾਹੁੰਦਾ ਪਿਆ, ਅਤੇ ਡਰਾਈਵਰ ਕਿੱਦਾਂ ਬ੍ਰੇਕ ਮਾਰਦਾ ਪਿਆ, ਉਸ ਤੋਂ ਬਾਅਦ ਉਹ ਕਿਹਦੇ ਨਾਲ ਕੰਪੇਅਰ ਕਰੇਗਾ ਵੀ ਅੱਗੋਂ ਵਹੀਕਲ ਕੀ ਕਰਦਾ ਪਿਆ। ਮੰਨ ਲਓ ਆਪਾਂ ਲੈਫਟ ਨੂੰ ਗੱਡੀ ਮੋੜਨਾ ਚਾਹੁੰਦੇ ਹਾਂ, ਗੱਡੀ ਲੈਫਟ ਨੂੰ ਮੁੜਦੀ ਪਈ ਜਾਂ ਨਹੀਂ ਮੁੜਦੀ ਪਈ, ਇਸ ਚੀਜ਼ ਨੂੰ ਕੰਪੇਅਰ ਕਰਨ ਦਾ ਕੰਮ ਹੈ ਆਪਣਾ ਇਲੈਕਟ੍ਰੋਨਿਕ ਵਹੀਕਲ ਸਟੇਬਿਲਿਟੀ ਕੰਟਰੋਲ ਦਾ। ਨੈਕਸਟ ਕੀ ਕਹਿੰਦੇ ਹੋ, ਫੋਰ ਦਿਸ ਪਰਪਸ ਇਟ ਐਨਾਲਾਈਜ਼ਿਸ ਦੀ ਫੋਲੋਇੰਗ ਫੈਕਟਰਸ। ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਕਰਦਾ ਕੀ ਹੈ, ਕਿਹੜੇ ਕਿਹੜੇ ਫੈਕਟਰਸ ਨੂੰ ਉਹ ਐਨਾਲਾਈਜ਼ ਕਰਦਾ ਹੈ। ਸਭ ਤੋਂ ਪਹਿਲੇ ਆਉਂਦਾ ਐਕਸਲਰੇਸ਼ਨ, ਵੀ ਗੱਡੀ ਕਿੰਨੀ ਸਪੀਡ 'ਤੇ ਐਕਸਲਰੇਸ਼ਨ ਕਰਦੀ ਪਈ ਹੈ ਉਹਨੂੰ ਮੇਅਰ ਕਰੇਗਾ। ਦੂਜਾ ਰੋਟੇਸ਼ਨ ਔਰ ਯਾ, ਯਾਨੀ ਕਿ ਸਪਿਨ ਅਰਾਊਂਡ ਦੀ ਵਰਟੀਕਲ ਐਕਸਿਸ, ਉਹ ਵਰਟੀਕਲ ਐਕਸਿਸ ਦੇ ਅਰਾਊਂਡ ਕਿੱਦਾਂ ਕਿੰਨਾ ਸਪਿਨ ਕਰਦੀ ਪਈ ਹੈ, ਉਹ ਕੀ ਚੀਜ਼ ਹੈ ਤੁਹਾਨੂੰ ਮੈਂ ਵੀਡੀਓ ਤੋਂ ਕਲੀਅਰ ਕਰਦਾ। ਅਤੇ ਇੰਡੀਵਿਜੁਅਲ ਵੀਲ ਸਪੀਡ, ਇਕੱਲੇ ਇਕੱਲੇ ਟਾਇਰ ਦੀ ਸਪੀਡ ਨੂੰ ਮੇਅਰ ਕਰਨ ਦੇ ਲਈ ਸੈਂਸਰ ਲੱਗੇ ਨੇ, ਉਹ ਸੈਂਸਰ ਕੀ ਕਰਦੇ ਨੇ, ਇੰਡੀਵਿਜੁਅਲ ਸਪੀਡ ਨੂੰ ਮੇਅਰ ਕਰਦੇ ਨੇ, ਐਕਸਲਰੇਸ਼ਨ ਨੂੰ ਮੇਅਰ ਕਰਦੇ ਨੇ, ਅਤੇ ਤੀਜੀ ਚੀਜ਼ ਇਹ ਰੋਟੇਸ਼ਨ ਨੂੰ ਮੇਅਰ ਕਰਦੇ ਨੇ। ਰੋਟੇਸ਼ਨ ਜਾਂ ਆਪਾਂ ਕਿਹਨੂੰ ਕਹਿੰਦੇ ਹਾਂ, ਸਪਿਨ ਅਰਾਊਂਡ ਏ ਵਰਟੀਕਲ ਐਕਸਿਸ, ਮਤਲਬ ਵਰਟੀਕਲ ਐਕਸਿਸ ਸੈਂਟਰ ਦੇ ਵਿੱਚੋਂ, ਮੰਨ ਲਓ ਗੱਡੀ ਦੇ ਵਿੱਚੋਂ ਇੱਕ ਵਰਟੀਕਲ ਐਕਸਿਸ ਪਾਸ ਕਰਦਾ ਪਿਆ, ਉਹਦੇ ਅਰਾਊਂਡ ਉਹ ਵਹੀਕਲ ਕਿੰਨਾ ਰੋਟੇਟ ਕਰਦਾ ਪਿਆ ਜਾਂ ਕਿੰਨਾ ਸਪਿਨ ਕਰਦਾ ਪਿਆ, ਇਹ ਤਿੰਨ ਚੀਜ਼ਾਂ ਨੂੰ ਜਿਹੜਾ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਹੈ ਉਹ ਮੇਅਰ ਕਰਦਾ,
ਇਹ ਤਿੰਨ ਚੀਜ਼ਾਂ ਨੂੰ ਮੇਜਰ ਕਰਨ ਤੋਂ ਬਾਅਦ ਕੀ ਕਰਦਾ ਹੈ, ਕੰਪੇਅਰ ਕਰਦਾ ਹੈ। ਆਫਟਰ ਕੰਪੇਅਰਿੰਗ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਟੇਕ ਦੀ ਡਿਜ਼ਾਇਰਡ ਐਕਸ਼ਨ, ਫਿਰ ਉਹ ਕੀ ਕਰਦਾ ਹੈ ਡਿਜ਼ਾਇਰਡ ਐਕਸ਼ਨ ਲੈਂਦਾ ਹੈ। ਉਹ ਐਕਸ਼ਨ ਲਏਗਾ ਕਿੱਦਾਂ, ਜਾਂ ਤਾਂ ਉਹ ਬ੍ਰੇਕ ਲਗਾਏਗਾ, ਜਾਂ ਇੰਜਨ ਦੀ ਪਾਵਰ ਨੂੰ ਰਿਡਿਊਸ ਕਰੇਗਾ, ਜਾਂ ਕੀ ਕਰੇਗਾ ਦੋਨਾਂ ਨੂੰ ਇਕੱਠਾ ਕਰ ਦੇਗਾ, ਬ੍ਰੇਕ ਵੀ ਨਾਲ ਲਗਾ ਦੇਗਾ ਤੇ ਇੰਜਨ ਦੀ ਪਾਵਰ ਨੂੰ ਵੀ ਪੈਦਾ ਕਰਨਾ ਬੰਦ ਕਰ ਦੇਗਾ। ਮਤਲਬ ਇੱਕ ਵਾਰ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਨੇ ਐਕਸਲਰੇਸ਼ਨ, ਰੋਟੇਸ਼ਨ, ਇੰਡੀਵਿਜੁਅਲ ਵੀਲ ਸਪੀਡ ਨੂੰ ਮੇਜਰ ਕਰਨ ਤੋਂ ਬਾਅਦ ਕੀਤਾ, ਜਾਂ ਤਾਂ ਉਹ ਬ੍ਰੇਕ ਲਗਾਏਗਾ, ਜਾਂ ਇੰਜਨ ਦੀ ਪਾਵਰ ਨੂੰ ਰਿਡਿਊਸ ਕਰੇਗਾ, ਜਾਂ ਦੋਨੋਂ ਚੀਜ਼ਾਂ ਇਕੱਠੀਆਂ ਕਰੇਗਾ। ਉਹ ਡਿਪੈਂਡ ਕਰੇਗਾ ਡਰਾਈਵਿੰਗ ਕੰਡੀਸ਼ਨਸ ਕਿੱਦਾਂ ਦੀਆਂ ਨੇ, ਡਰਾਈਵਿੰਗ ਕੰਡੀਸ਼ਨਸ ਨੂੰ ਮੇਜਰ ਕਰਨ ਤੋਂ ਬਾਅਦ ਉਹ ਇਸ ਚੀਜ਼ ਨੂੰ ਕੰਟਰੋਲ ਕਰਦਾ ਹੈ। ਸੋ ਦੀ ESC ਦੀ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਬ੍ਰੇਕਸ ਇੰਡੀਵਿਜੁਅਲ ਫਰੰਟ ਔਰ ਰੀਅਰ ਵੀਲਸ ਐਂਡ ਔਰ ਰਿਡਿਊਸ ਐਕਸੈਸ ਪਾਵਰ ਐਸ ਨੀਡਿਡ ਟੂ ਹੈਲਪ ਕਰੈਕਟ ਔਰ ESC ਆਲਸੋ ਇੰਟੀਗ੍ਰੇਟ ਆਲ ਸਪੀਡ। ਪਹਿਲੇ ਆਪਾਂ ਇੰਨੀ ਗੱਲ ਕਰਦੇ ਹਾਂ, ਸਟਾਰਟਿੰਗ ਤੇ ਉਹਨਾਂ ਨੇ ਕੀ ਕਿਹਾ, ਸੋ ਦੀ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਬ੍ਰੇਕਸ ਇੰਡੀਵਿਜੁਅਲ ਫਰੰਟ ਔਰ ਰੀਅਰ ਵੀਲਸ ਐਂਡ ਔਰ ਰਿਡਿਊਸਿਸ ਐਕਸੈਸ ਪਾਵਰ। ਸਭ ਤੋਂ ਪਹਿਲਾਂ ਜਿਹੜਾ ਕੰਮ ਕੀ ਹੋਏਗਾ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਦਾ, ਉਹਨੇ ਤੇ ਪਹਿਲੇ ਫਰੰਟ ਤੇ ਜਿਹੜੇ ਰੀਅਰ ਵੀਲਸ ਨੇ ਨਾ, ਉਹ ਦੋਨਾਂ ਨੂੰ ਕੀ ਚਾਰਾਂ ਨੂੰ ਹੀ, ਚਾਰਾਂ ਦੀ ਪਾਵਰ ਜਿਹੜੀ ਹੈ ਅਲੱਗ ਅਲੱਗ ਮੇਜਰ ਕਰਨੀ ਹੈ, ਰੋਟੇਸ਼ਨ ਅਲੱਗ ਅਲੱਗ ਮੇਜਰ ਕਰਨੀ ਹੈ, ਐਂਡ ਰਿਡਿਊਸਿਸ ਐਕਸੈਸ ਪਾਵਰ। ਜੇ ਪਾਵਰ ਜ਼ਿਆਦਾ ਪੈਦਾ ਹੁੰਦੀ ਪਈ ਹੈ ਇੰਜਨ ਵੱਲੋਂ, ਤੇ ਉਹਨੂੰ ਕੀ ਕਰਨਾ ਹੈ ਰਿਡਿਊਸ ਕਰਨਾ ਹੈ, ਘੱਟ ਪਾਵਰ ਪੈਦਾ ਕਰਵਾਉਣੀ ਹੈ। ਐਸ ਨੀਡੀ ਟੂ ਹੈਲਪ ਕਰੈਕਟ, ਜਿੰਨੀ ਕਿੰਨੀ ਘੱਟ ਕਰਾਉਣੀ ਪਾਵਰ ਪੈਦਾ, ਜਿੰਨੀ ਸਾਨੂੰ ਸਹੀ ਚਾਹੀਦੀ ਹੈ ਉਨੀ ਕੁ ਪਾਵਰ ਇਹਨੇ ਪੈਦਾ ਕਰਾਉਣੀ ਹੈ। ਔਰ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਆਲਸੋ ਇੰਟੀਗ੍ਰੇਟਸ ਆਲ ਸਪੀਡ ਵਿਚ ਸੈਂਸਿਸ ਡਰਾਈਵ ਵਿਲ ਡਰਾਈਵ ਵੀਲ ਸਲਿਪ ਅੰਡਰ ਐਕਸਲਰੇਸ਼ਨ ਐਂਡ ਇੰਡੀਵਿਜੁਅਲੀ ਬ੍ਰੇਕਸ ਦੀ ਸਲਿਪਿੰਗ ਵੀਲ ਔਰ ਵੀਲਸ ਐਂਡ ਔਰ ਰਿਡਿਊਸ ਐਕਸੈਸ ਇੰਜਨ ਪਾਵਰ ਅੰਟਿਲ ਕੰਟਰੋਲ ਇਜ਼ ਰੀਗੇਨਡ। ਉਹ ਕੀ ਕਹਿੰਦੇ ਨੇ, ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਕੀ ਕਰੇਗਾ, ਇੰਟੀਗ੍ਰੇਟ ਕਰੇਗਾ, ਇਕੱਠਾ ਕਰੇਗਾ ਕਿਸ ਚੀਜ਼ ਨੂੰ, ਆਲ ਸਪੀਡ, ਜਿੰਨੇ ਵੀ ਚਾਰੋਂ ਟਾਇਰ ਨੇ, ਚਾਰੋਂ ਟਾਇਰ ਤੇ ਕਿੰਨੀ ਸਪੀਡ ਤੇ ਟਾਇਰ ਰੋਟੇਟ ਕਰਦੇ ਪਏ ਨੇ, ਉਹ ਸਾਰੀ ਸਪੀਡ ਨੂੰ ਇੰਟੀਗ੍ਰੇਟ ਕਰੇਗਾ, ਤੇ ਇਹ ਸੈਂਸ ਕਰੇਗਾ ਵੀ ਜਿਹੜਾ ਵੀਲ ਹੈ ਉਹ ਕਿਸੇ ਸਲਿਪ ਤੇ ਨਹੀਂ ਕਰਦਾ ਪਿਆ। ਜਦੋਂ ਆਪਾਂ ਵੀਲ ਨੂੰ ਸਪੀਡ ਐਕਸਲਰੇਟ ਕਰਦੇ ਪਏ ਹਾਂ, ਸਪੀਡ ਵਧਾਉਂਦੇ ਹਾਂ ਗੱਡੀ ਦੀ, ਉਦੋਂ ਵੀਲ ਕਿਤੇ ਸਲਿਪ ਤਾਂ ਨਹੀਂ ਕਰਦਾ, ਆਪਣੀ ਜਗ੍ਹਾ ਤੇ ਨਹੀਂ ਰੋਟੇਟ ਕਰੀ ਜਾਂਦਾ ਵਾ ਬਾਰ ਬਾਰ। ਐਂਡ ਇੰਡੀਵਿਜੁਅਲੀ ਬ੍ਰੇਕਸ ਦੀ ਸਲਿਪਿੰਗ ਵੀਲ, ਤੇ ਜਦੋਂ ਅਸੀਂ ਬ੍ਰੇਕ ਲਗਾਉਂਦੇ ਹਾਂ ਉਦੋਂ ਤੇ ਨਹੀਂ ਕਿਸੇ ਤਰ੍ਹਾਂ ਦੀ ਸਲਿਪਿੰਗ ਹੁੰਦੀ ਪਈ। ਮਤਲਬ ਜਿਹੜੇ ਚਾਰ ਵੀਲ ਨੇ ਉਹਨਾਂ ਚਾਰਾਂ ਵੀਲਾਂ ਦੀ ਸਪੀਡ ਤੇ ਮੇਜਰ ਕਰੇਗਾ ਹੀ ਕਰੇਗਾ, ਨਾਲ ਇਹ ਵੀ ਮੇਜਰ ਕਰੇਗਾ ਵੀ ਕੋਈ ਵੀਲ ਐਕਸਲਰੇਸ਼ਨ ਵੇਲੇ ਜਾਂ ਬ੍ਰੇਕ ਵੇਲੇ ਸਲਿਪ ਤੇ ਨਹੀਂ ਕਰਦਾ ਪਿਆ। ਐਂਡ ਉਹ ਰਿਡਿਊਸ ਐਕਸੈਸ ਇੰਜਨ ਪਾਵਰ, ਤੇ ਇਹਦੇ ਨਾਲ ਕੀ ਕਰੇਗਾ, ਜੇ ਕੋਈ ਸਲਿਪਿੰਗ ਹੁੰਦੀ ਵੀ ਹੋਏਗੀ, ਇੰਜਨ ਦੀ ਪਾਵਰ ਨੂੰ ਕੀ ਕਰੇਗਾ, ਰਿਡਿਊਸ ਕਰ ਦੇਗਾ। ਜੇ ਪਾਵਰ ਜ਼ਿਆਦਾ ਹੈ ਤੇ ਇੰਜਨ ਦੀ ਪਾਵਰ ਨੂੰ ਰਿਡਿਊਸ ਕਰੇਗਾ, ਕਦੋਂ ਤੱਕ ਰਿਡਿਊਸ ਕਰੇਗਾ, ਅਨਟਿਲ ਕੰਟਰੋਲ ਇਜ਼ ਰੀਗੇਨਡ, ਜਦੋਂ ਤੱਕ ਕੰਟਰੋਲ ਦੁਬਾਰਾ ਗੇਨ ਨਹੀਂ ਹੁੰਦਾ ਉਦੋਂ ਤੱਕ ਉਹ ਇੰਜਨ ਦੀ ਸਪੀਡ ਨੂੰ ਘਟਾਉਂਦਾ ਰਹੇਗਾ। ਹਾਓ ਐਵਰ ESC ਕੈਨੋਟ ਓਵਰ ਰਾਈਡ ਏ ਕਾਰਸ ਫਿਜ਼ੀਕਲ ਲਿਮਿਟ। ਕਹਿੰਦੇ ਜਿਹੜਾ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਹੈ ਉਹ ਕਾਰ ਦੀਆਂ ਜਿਹੜੀਆਂ ਫਿਜ਼ੀਕਲ ਲਿਮਿਟਸ ਨੇ ਉਹਨੂੰ ਓਵਰ ਰਾਈਡ ਨਹੀਂ ਕਰ ਸਕਦਾ। ਮਤਲਬ ਕੀ ਹੈ, ਇਫ ਏ ਡਰਾਈਵਰ ਪੁਸ਼ਿਸ ਟੂ ਦੀ ਪੋਸੀਬਿਲਿਟੀਜ਼ ਕਾਰਸ ਐਂਡ ESC ਟੂ ਫੋਰ, ESC ਕੈਨੋਟ ਪ੍ਰਵੈਂਟ ਏ ਕਰੈਸ਼। ਮੰਨ ਲਓ ਇੱਕ ਡਰਾਈਵਰ ਹੈ, ਉਹਨੂੰ ਉਹਨੇ ਜੇ ਸੋਚ ਹੀ ਲਿਆ ਵੀ ਮੈਂ ਗੱਡੀ ਜੇ ਡਰਾਈਵ ਕਰਨੀ ਹੈ 180, 190, 200 ਦੀ ਸਪੀਡ 'ਤੇ ਡਰਾਈਵ ਕਰਨੀ ਹੈ, ਉਸ ਟਾਈਮ 'ਤੇ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਨੇ ਵੀ ਕੋਈ ਕੰਮ ਨਹੀਂ ਕਰਨਾ। ਮਤਲਬ ਕਰੈਸ਼ ਨੂੰ ਰੋਕਿਆ ਨਹੀਂ ਜਾ ਸਕਦਾ। ਜਿਹੜਾ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਹੈ ਇਹ ਇੱਕ ਲਿਮਿਟ ਤੱਕ ਕੰਮ ਕਰਦਾ ਹੈ, ਤੇ ਜੇ ਡਰਾਈਵਰ ਉਸ ਪੋਸੀਬਿਲਿਟੀ ਨੂੰ, ਕਾਰ ਦੀ ਜਿਹੜੀ ਪੋਸੀਬਿਲਿਟੀ ਹੈ ਉਹ ਲਿਮਿਟ ਨੂੰ ਪਾਰ ਕਰ ਦਿੰਦਾ ਹੈ। ਮਤਲਬ ਜਿੰਨੀ ਆਪਾਂ ਵੱਧ ਤੋਂ ਵੱਧ ਵੈਲਿਊ ਰੱਖ ਸਕਦੇ ਹਾਂ, ਜੇ ਆਪਾਂ ਉਹਨੂੰ ਪਾਰ ਹੀ ਕਰ ਦਿੰਦੇ ਹਾਂ, ਤੇ ਉਸ ਟਾਈਮ 'ਤੇ ਵੀ ਜਿਹੜਾ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਹੈ ਉਹਨੇ ਵੀ ਕਰੈਸ਼ ਨੂੰ ਨਹੀਂ ਬਚਾਉਣਾ। ਠੀਕ ਹੈ, ਇਟ ਇਜ਼ ਏ ਟੂਲ ਟੂ ਹੈਲਪ ਦੀ ਡਰਾਈਵਰ ਟੂ ਮੇਨਟੇਨ ਕੰਟਰੋਲ। ਇਹ ਇੱਕ ਟੂਲ ਹੈ ਜਿਹੜਾ ਕਿਸੇ ਵੀ ਡਰਾਈਵਰ ਦੀ ਹੈਲਪ ਕਰਦਾ ਹੈ ਕੰਟਰੋਲ ਨੂੰ ਮੇਨਟੇਨ ਕਰਨ ਦੇ ਲਈ। ਵੀ ਮਤਲਬ ਇਹਦਾ ਇਹ ਕੰਮ ਨਹੀਂ ਵੀ ਜੇ ਆਪਾਂ ਆਪਣੀ ਗੱਡੀ ਦੇ ਵਿੱਚ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਲਗਾ ਤਾ ਤੇ ਆਪਾਂ ਗੱਡੀ ਜਿੰਨੀ ਮਰਜ਼ੀ ਉਡਾਈ ਜਾਈਏ, ਇਹ ਕੰਮ ਨਹੀਂ ਹੋਏਗਾ। ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਸਾਡੀ ਹੈਲਪ ਕਰੇਗਾ, ਤੇ ਹੈਲਪ ਉਦੋਂ ਤੱਕ ਹੋ ਸਕਦੀ ਹੈ ਜਦੋਂ ਤੱਕ ਆਪਾਂ ਇੱਕ ਲਿਮਿਟ ਦੇ ਵਿੱਚ ਰਹੀਏ। ਜੇ ਅਸੀਂ ਲਿਮਿਟ ਦੇ ਵਿੱਚੋਂ ਬਾਹਰ ਆ ਜਾਵਾਂਗੇ ਫਿਰ ਸਾਡੀ ਕੋਈ ਹੈਲਪ ਵੀ ਨਹੀਂ ਕਰ ਸਕਦਾ। ਇਹ ਤੁਸੀਂ ਆਪ ਡੇਲੀ ਰੂਟੀਨ 'ਚ ਵੀ ਦੇਖਦੇ ਹੋ, ਜੇ ਤੁਸੀਂ ਇੱਕ ਲਿਮਿਟ ਦੇ ਵਿੱਚ ਹੋ ਤੁਹਾਡੀ ਹੈਲਪ ਕਰਨ ਨੂੰ ਹਰ ਕੋਈ ਤਿਆਰ ਹੈ, ਜੇ ਤੁਸੀਂ ਲਿਮਿਟ ਦੀ ਬਾਹਰ ਆ ਜਾਂਦੇ ਹੋ ਫਿਰ ਤੁਹਾਡੀ ਕੋਈ ਹੈਲਪ ਵੀ ਨਹੀਂ ਕਰਦਾ। ਇੱਦਾਂ ਹੀ ਇਲੈਕਟ੍ਰੋਨਿਕ ਵਹੀਕਲ ਸਟੇਬਿਲਿਟੀ ਸੀਗੀ, ਇਹਦੀ ਵਰਕਿੰਗ ਸੀਗੀ।
उन्होंने की किया भी एक लिमिट तक ਤੁਹਾਡੇ ਨਾਲ ESC ਕੰਮ ਕਰੇਗਾ, ਬਿਲਕੁਲ ਸਹੀ ਕੰਮ ਕਰੇਗਾ। ਤੇ ਜੇ ਡਰਾਈਵਰ ਨੇ ਜਿਹੜੀ ਕਾਰ ਦੀ ਪੋਸੀਬਿਲਿਟੀਜ਼ ਨੇ ਉਹਨੂੰ ਪਿੱਛੇ ਹੀ ਛੱਡਤਾ ESC ਤੋਂ, ਫਿਰ ਉਹਨੇ ਕੋਈ ਕੰਮ ਨਹੀਂ ਕਰਨਾ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਨੇ। ਇਹ ਸਿਰਫ ਇੱਕ ਟੂਲ ਹੈ ਜਿਹੜਾ ਹੈਲਪ ਕਰਦਾ ਹੈ ਮੇਨਟੇਨ ਕਰਨ ਦੇ ਵਿੱਚ, ਕੀ ਮੇਨਟੇਨ ਕਰਨ ਦੇ ਵਿੱਚ, ਕੰਟਰੋਲ ਨੂੰ ਮੇਨਟੇਨ ਕਰਨ ਦੇ ਵਿੱਚ। ਇਹ ਤੇ ਸੀਗਾ ਥਰੈਟੀਕਲ ਪਾਰਟ। ਹੁਣ ਮੈਂ ਤੁਹਾਨੂੰ ਦਿਖਾਊਂਗਾ ਵੀਡੀਓ, ਵੀਡੀਓ ਤੋਂ ਤੁਹਾਨੂੰ ਕਲੀਅਰ ਹੋਊਗਾ ਵੀ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਕੀ। ਹੁਣ ਆਪਾਂ ਇੱਕ ਵੀਡੀਓ ਰਾਹੀਂ ਦੇਖਣਾ ਚਾਹੁੰਦੇ ਹਾਂ ਵੀ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਕੀ ਚੀਜ਼ ਹੈ ਤੇ ਕਿੱਦਾਂ ਕੰਮ ਕਰਦਾ ਹੈ। ਠੀਕ ਹੈ, ਇਹਦੇ 'ਚ ਉਹਨਾਂ ਨੇ ਕਨਸੈਪਟ ਕਲੀਅਰ ਕਰਤਾ ਹੈ ਪੂਰੀ ਤਰ੍ਹਾਂ ਵੀ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਦਾ ਕੰਮ ਕੀ ਹੈ। ਆਪਾਂ ਸਿੰਪਲ ਗੱਲ ਕਰਦੇ ਪਏ, ਗੱਡੀ ਹੈ ਉਹ ਆਪਣੀ ਸਪੀਡ ਤੇ ਜਾਂਦੀ ਪਈ ਹੈ, ਇਹਨੂੰ ਅਸੀਂ ਯੋ ਕਹਿੰਦੇ ਹਾਂ। ਵੀ ਜਦੋਂ ਵੀ ਆਪਾਂ ਕੋਈ ਗੱਡੀ ਮੁੜਦੀ ਹੈ ਨਾ, ਗੱਡੀ ਨੂੰ ਆਪਾਂ ਟਰਨ ਲੈਂਦੇ ਹਾਂ, ਤੇ ਇਹ ਜਿਹੜਾ ਵਰਟੀਕਲ ਐਕਸਿਸ ਹੈ ਉਸ ਵਰਟੀਕਲ ਐਕਸਿਸ ਦੇ ਅਰਾਊਂਡ ਉਹ ਟਰਨ ਕਰਦੀ ਹੈ। ਇਹ ਸੈਂਟਰ 'ਚ ਜਿਹੜਾ ਇਹ ਵਰਟੀਕਲ ਐਕਸਿਸ ਹੈ, ਇਹ ਵਰਟੀਕਲ ਐਕਸਿਸ ਦੇ ਅਰਾਊਂਡ ਜਦੋਂ ਗੱਡੀ ਰੋਟੇਟ ਕਰਦੀ ਹੈ ਉਹਨੂੰ ਅਸੀਂ ਯੋ ਕਹਿੰਦੇ ਹਾਂ ਜਾਂ ਰੋਟੇਸ਼ਨ ਕਹਿੰਦੇ ਹਾਂ, ਰੋਟੇਸ਼ਨ ਅਲਾਉਂਡ ਦੀ ਵਰਟੀਕਲ ਐਕਸਿਸ। ਤੇ ਇਹਦੇ 'ਚ ਕੀ ਹੈ, ਜਿਵੇਂ ਟਾਇਰ ਇੰਡੀਵਿਜੁਅਲ ਕਿੰਨੀ ਸਪੀਡ ਤੇ ਟਾਇਰ ਘੁੰਮਦਾ ਪਿਆ, ਕਿਸ ਡਾਇਰੈਕਸ਼ਨ ਦੇ ਵਿੱਚ ਗੱਡੀ ਟਰਨ ਕਰਦੀ ਪਈ ਹੈ, ਡਰਾਈਵਰ ਕਿੰਨਾ ਫੋਰਸ ਲਗਾ ਰਿਹਾ ਸਟੀਅਰਿੰਗ ਸਿਸਟਮ ਤੇ, ਕਿੰਨਾ ਆਪਾਂ ਬ੍ਰੇਕ ਤੇ ਫੋਰਸ ਲਗਾ ਰਹੇ ਹਾਂ, ਇਹ ਸਾਰੇ ਦਾ ਸਾਰਾ ਡਾਟਾ ਜਿਹੜਾ ਹੈ ECU ਨੂੰ ਜਾਂਦਾ ਹੈ ਤੇ ECU ਕੈਲਕੂਲੇਟ ਕਰਦਾ ਹੈ। ਇਹ ਦੇਖੋ ਇਸ ਚੀਜ਼ ਨੂੰ ਜੇ ਆਪਾਂ ਨੋਟ ਕਰਦੇ ਹਾਂ, ਅਸੀਂ ਡਰਾਈਵ ਕਰਦੇ ਪਏ ਸੀਗੇ, ਠੀਕ ਹੈ, ਡਰਾਈਵ ਕਰਦੇ ਕਰਦੇ ਅੱਗੇ ਇੱਕ ਕੋਈ ਓਬਸਟੈਕਲ ਆ ਗਿਆ, ਕੋਈ ਰੁਕਾਵਟ ਆ ਗਈ। ਜਦੋਂ ਅੱਗੇ ਕੋਈ ਰੁਕਾਵਟ ਆ ਗਈ, ਗੱਡੀ ਨੇ ਕੀ ਕਰਨਾ ਹੈ, ਗੱਡੀ ਨੇ ਸਿੱਧੇ ਜਾਣ ਦੀ ਕੋਸ਼ਿਸ਼ ਕਰਨੀ ਹੈ, ਠੀਕ ਹੈ ਜੀ। ਗੱਡੀ ਨੇ ਰੈੱਡ ਐਰੋ ਦਾ ਮਤਲਬ ਕੀ ਹੈ, ਸਿੱਧੇ ਜਾਣ ਦੀ ਕੋਸ਼ਿਸ਼ ਕਰਨੀ ਹੈ। ਬਟ ਡਰਾਈਵਰ ਨੇ ਕੀ ਕੀਤਾ, ਡਰਾਈਵਰ ਨੇ ਇੱਕਦਮ ਸਟੀਅਰਿੰਗ ਨੂੰ ਘੁਮਾ ਕੇ ਲੈਫਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੋ ਉਹ ਇਸ ਚੀਜ਼ ਦੇ ਵਿੱਚ ਸਟ੍ਰਾਈਕ ਨਾ ਕਰ ਪਵੇ। ਦੇਖੋ ਜਦੋਂ ਉਹਨੇ ਸਟ੍ਰਾਈਕ ਕਰਨ ਦੀ ਕੋਸ਼ਿਸ਼ ਕੀਤੀ, ਬਚਾਇਆ, ਉਦੋਂ ਕੀ ਹੋਇਆ, ਉਦੋਂ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਨੇ ਕੰਮ ਕੀਤਾ। ਉਦੋਂ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਨੇ ਕੀ ਕੀਤਾ, ਇੱਕ ਤੇ ਉਹਨੇ ਸਭ ਤੋਂ ਪਹਿਲੇ ਜਿਹੜੇ ਟਾਇਰਾਂ ਦੀ ਸਪੀਡ ਸੀਗੀ ਉਹਨੂੰ ਘਟਾ ਦਿੱਤਾ, ਚਾਹੇ ਡਰਾਈਵਰ ਨੇ ਬ੍ਰੇਕ ਅਪਲਾਈ ਕੀਤੀ ਚਾਹੇ ਬ੍ਰੇਕ ਅਪਲਾਈ ਨਹੀਂ ਕੀਤੀ। ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਜੇ ਤੁਹਾਡੇ ਲੱਗਾ ਹੋਏਗਾ, ਉਹ ਕੀ ਕਰੇਗਾ, ਆਪਣੇ ਆਪ ਟਾਇਰਾਂ ਦੀ ਸਪੀਡ ਨੂੰ ਘਟਾਉਣ ਦੀ ਕੋਸ਼ਿਸ਼ ਕਰੇਗਾ। ਕਿਉਂ ਘਟਾਉਣ ਦੀ ਕੋਸ਼ਿਸ਼ ਕਰੇਗਾ, ਤੇਜ਼ ਸਪੀਡ 'ਤੇ ਇੱਧਰ ਨਹੀਂ ਜਾਇਆ ਜਾ ਸਕਦਾ, ਠੀਕ ਹੈ। ਹੁਣ ਕੀ ਹੋ ਗਿਆ, ਪਾਰ ਕਰ ਗਿਆ, ਪਾਰ ਕਰਨ ਤੋਂ ਬਾਅਦ ਗੱਡੀ ਉੱਧਰ ਜਾਣ ਦੀ ਕੋਸ਼ਿਸ਼ ਕਰਦੀ ਪਈ ਹੈ ਰੈੱਡ ਐਰੋ ਵੱਲ, ਬਟ ਡਰਾਈਵਰ ਕੀ ਕੋਸ਼ਿਸ਼ ਕਰਦਾ ਪਿਆ, ਮੈਂ ਹਜੇ ਗੱਡੀ ਨੂੰ ਸਿੱਧਾ ਹੀ ਰੱਖਾਂ, ਉੱਧਰ ਆਰਾਮ ਨਾਲ ਲੈ ਕੇ ਜਾਵਾਂ, ਇੱਕਦਮ ਨਾਲ ਲੈ ਕੇ ਜਾਵਾਂ। ਹੁਣ ਗੱਡੀ ਉਹਨਾਂ ਨੇ ਇਸ ਸਾਈਡ ਹੀ ਚਲਾਉਣੀ ਸ਼ੁਰੂ ਕਰਤੀ, ਠੀਕ ਹੈ। ਇਹ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਕਰਕੇ ਪੋਸੀਬਲ ਹੋਇਆ। ਜੇ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਨਾ ਹੁੰਦਾ, ਫਿਰ ਇਹ ਚੀਜ਼ ਪੋਸੀਬਲ ਨਹੀਂ ਸੀਗੀ। ਸਿਰਫ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਹੀ ਇਹਦੇ 'ਚ ਪੋਸੀਬਲ ਕਰਾਉਂਦਾ ਹੈ। ਇੱਦਾਂ ਹੁਣ ਮਰਸੀਡੀਜ਼ ਦੀ ਜਿਹੜੀਆਂ ਹੋਰ ਪੋਰਸ਼ ਗੱਡੀਆਂ ਆਉਂਦੀਆਂ ਨੇ, ਉਹਨਾਂ ਦੇ ਵਿੱਚ ਇਹ ਸਾਰੇ ਕੰਟਰੋਲ ਆਉਂਦੇ ਨੇ। ਮੰਨ ਲਓ ਸਨੋਅ ਦੇ ਵਿੱਚ ਆਪਾਂ ਜਦੋਂ ਗੱਡੀ ਡਰਾਈਵ ਕਰਦੇ ਹਾਂ, ਉਦੋਂ ਸਾਨੂੰ ਸਨੋਅ ਮੋਡ ਨੂੰ ਓਨ ਕਰਨਾ ਪੈਂਦਾ, ਜਿਹਦੇ 'ਚ ਕੀ ਹੁੰਦਾ, ਇਹ ਦੇਖੋ, ਜੇ ਆਪਾਂ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਨਾ ਹੁੰਦੀ, ਸਾਡੀ ਗੱਡੀ ਨੇ ਇੱਦਾਂ ਜਾਣਾ ਸੀਗਾ ਸਲਿਪ ਕਰਦੇ ਹੋਏ। ਸਾਨੂੰ ਕੀ ਚਾਹੀਦਾ ਸੀਗਾ, ਗੱਡੀ ਸਾਡੀ ਸਮੂਥਲੀ, ਆਪਾਂ ਜੇ ਸਨੋਅ ਮੋਡ ਓਨ ਕਰ ਦਿੰਦੇ ਹਾਂ ਉਦੋਂ ਕੀ ਹੁੰਦਾ, ਗੱਡੀ ਜਿਹੜੀ ਹੈ ਉਹ ਇਸ ਤਰ੍ਹਾਂ ਰੋਟੇਟ ਕਰਦੀ ਹੈ, ਬਿਲਕੁਲ ਸਹੀ ਜੋ ਕੱਟ ਬਣਨਾ ਚਾਹੀਦਾ ਸੀਗਾ ਉਦਾਂ ਕੱਟ ਮਾਰਦੀ ਹੈ। ਜੇ ਮੰਨ ਲਓ ਅਸੀਂ ਉਹ ਮੋਡ ਓਨ ਨਹੀਂ ਕਰਦੇ, ਉਹ ਵੀ ਇੱਕ ਇਲੈਕਟ੍ਰੋਨਿਕ ਸਟੇਬਿਲਿਟੀ ਹੈ, ਉਹ ਮੋਡ ਓਨ ਨਹੀਂ ਕੀਤਾ, ਇਹ ਦੇਖੋ ਇਸ ਤਰ੍ਹਾਂ ਦੀ ਗੱਡੀ ਨੇ ਕੱਟ ਮਾਰਿਆ, ਇਹ ਕੱਟ ਗੱਡੀ ਦਾ ਸਹੀ ਨਹੀਂ ਹੈ। ਹੋ ਸਕਦਾ ਇੱਧਰ ਖਾਈ ਹੋਵੇ, ਠੀਕ ਹੈ, ਗੱਡੀ ਸਾਡੀ ਖਾਈ ਵੱਲ ਡਿੱਗ ਪਵੇ, ਠੀਕ ਹੈ। ਇਸ ਕਰਕੇ ਕੋਸ਼ਿਸ਼ ਕੀ ਕਰਨੀ ਹੈ, ਵੀ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਕੀ ਟਰਾਈ ਕਰਦਾ, ਵੀ ਵਹੀਕਲ ਨੂੰ ਸਲਿਪ ਨਹੀਂ ਹੋਣ ਦੇਣਾ, ਵਹੀਕਲ ਨੂੰ ਆਪਣੀ ਜਗ੍ਹਾ ਤੋਂ ਨਹੀਂ ਡਿੱਗਣ ਦੇਣਾ, ਆਪਣੇ ਰੋਡ ਦੇ ਉੱਤੇ ਜਿਹੜਾ ਕੰਟੈਕਟ ਹੈ ਉਹ ਬਣਾ ਕੇ ਰੱਖਣਾ। ਉਹ ਰੋਡ 'ਤੇ ਕੰਟੈਕਟ ਕਿੱਦਾਂ ਬਣਿਆ ਰਹੇਗਾ, ਜੇਕਰ ਇਹ ਸਪੀਡ ਜਿਹੜੀ ਹੈ ਉਹ ਕੰਟਰੋਲ 'ਚ ਰਹੇਗੀ। ਸਪੀਡ ਕਿੱਦਾਂ ਕੰਟਰੋਲ 'ਚ ਰਹੇਗੀ, ਜੇ ਇਲੈਕਟ੍ਰੋਨਿਕ ਵਹੀਕਲ ਸਟੇਬਿਲਿਟੀ ਕੰਟਰੋਲ ਗੱਡੀ ਦੇ ਵਿੱਚ ਆਪਾਂ ਐਕਟਿਵ ਮੋਡ 'ਤੇ ਰੱਖਾਂਗੇ, ਮਤਲਬ ਗੱਡੀ ਦੇ ਵਿੱਚ ਇੰਸਟਾਲ ਹੋਏਗਾ, ਅਦਰਵਾਈਜ਼ ਆਪਾਂ ਇੱਦਾਂ ਗੱਡੀ ਨੂੰ ਕੰਟਰੋਲ ਨਹੀਂ ਕਰ ਸਕਦੇ। ਇਸ ਤੋਂ ਇਲਾਵਾ ਹੋਰ ਐਗਜ਼ਾਮਪਲਸ ਉਹ ਦਿਖਾਉਂਦੇ ਨੇ, ਮੰਨ ਲਓ ਇੱਕਦਮ ਟਰੱਕ ਦੇ ਵਿੱਚੋਂ ਕੋਈ ਚੀਜ਼ ਡਿੱਗ ਪਈ ਆ ਕੇ, ਗੱਡੀ ਆਪਣੇ ਗੱਡੀ ਨੂੰ ਆਪਣੇ ਆਪ ਨਹੀਂ ਕਹਿ ਸਕਦੇ, ਉਸੇ ਟਾਈਮ ਡਰਾਈਵਰ ਨੇ ਕੀ ਕੀਤਾ, ਇਹ ਦੇਖੋ ਸਪੀਡ ਸੈਂਸਰ ਲੱਗਾ ਸੀਗਾ, ਹਰ ਵੀਲ ਦੇ ਉੱਤੇ ਸਪੀਡ ਸੈਂਸਰ ਲੱਗਾ ਸੀਗਾ, ਉਹ ਕੀ ਕਰਦਾ ਪਿਆ ਸੀਗਾ, ਸਪੀਡ ਮੇਅਰ ਕਰਦਾ ਪਿਆ ਸੀਗਾ, ਕਲੀਅਰ ਹੈ। ਸੈਂਟਰ 'ਚ ECU ਲੱਗਾ, ECU ਕੀ ਕਰਦਾ ਪਿਆ,
ਸਾਰੀ ਚੀਜ਼ਾਂ ਨੂੰ ਕੰਟਰੋਲ ਕਰਦਾ ਪਿਆ। ਇੱਕ ਸਟੀਅਰਿੰਗ ਦੇ ਵਿੱਚ ਵੀ ਸੈਂਸਰ ਲੱਗਾ ਹੈ, ਉਹ ਕੀ ਮੇਜਰ ਕਰਦਾ ਵੀ ਆਪਾਂ ਸਟੀਅਰਿੰਗ ਕਿੰਨੀ ਸਪੀਡ ਤੇ ਘੁਮਾਉਂਦੇ ਪਏ ਹਾਂ। ਜਿੰਨੀ ਸਪੀਡ ਤੇ ਆਪਾਂ ਸਟੀਅਰਿੰਗ ਘੁਮਾਵਾਂਗੇ, ਜੇ ਆਪਾਂ ਇੱਕਦਮ ਤੇਜ਼ ਤੇ ਸਟੀਅਰਿੰਗ ਘੁਮਾਉਣ ਲੱਗ ਪਾਵਾਂਗੇ, ਉਹਨੇ ਆਪਣੇ ਆਪ ਵਹੀਕਲ ਦੀ ਸਪੀਡ ਨੂੰ ਘਟਾ ਲੈਣਾ, ਠੀਕ ਹੈ? ਕਿਉਂਕਿ ਆਪਾਂ ਤੇਜ਼ ਡਰਾਈਵ ਤੇ ਜਦੋਂ ਸਟੀਅਰਿੰਗ ਨੂੰ ਹਲਕਾ ਜਿਹਾ ਵੀ ਘੁਮਾਉਂਦੇ ਨਾ, ਤੇ ਵਹੀਕਲ ਬੜੀ ਸਪੀਡ ਦੇ ਨਾਲ ਰੋਟੇਸ਼ਨ ਦਿੰਦਾ, ਮੂਵ ਕਰਦਾ। ਇਹ ਦੇਖੋ ਹਜੇ ਪੱਥਰ ਟਰੱਕ ਦੇ ਵਿੱਚੋਂ ਕੋਈ ਪਾਰਟ ਬਾਹਰ ਡਿੱਗਾ ਹੀ ਸੀਗਾ, ਡਰਾਈਵਰ ਨੇ ਫਟਾਫਟ ਉਹਨੂੰ ਲੈਫਟ ਸਟੀਅਰਿੰਗ ਨੂੰ ਲੈਫਟ ਘੁਮਾ ਦਿੱਤਾ। ਜਿੱਦਾਂ ਹੀ ਸਟੀਅਰਿੰਗ ਲੈਫਟ ਘੁਮਾਇਆ, ਸੈਂਸਰਸ ਨੇ ਕੀ ਕੀਤਾ, ਆਪਣੇ ਆਪ ਸਪੀਡ ਜਿਹੜੀ ਸੀਗੀ ਔਰ ਘਟਾਤੀ ਵੀਲਸ ਦੀ। ਇਸ ਵੀਲਸ ਦੀ ਸਪੀਡ ਨੂੰ ਸਭ ਤੋਂ ਜ਼ਿਆਦਾ ਉਹਨਾਂ ਨੇ ਇਫੈਕਟ ਪਾਇਆ। ਦੇਖੋ ਉਸ ਸਟੇਬਿਲਿਟੀ ਕੰਟਰੋਲ ਦੇ ਕਾਰਨ ਵਹੀਕਲ ਸਾਡਾ ਆਪਣੇ ਆਪ ਸਟੇਬਲ ਹੋ ਗਿਆ। ਜੇ ਉਹ ਵਹੀਕਲ ਸਟੇਬਿਲਿਟੀ ਕੰਟਰੋਲ ਨਾ ਹੁੰਦਾ, ਅਸੀਂ ਮਾੜਾ ਜਿਹਾ ਗੱਡੀ ਨੂੰ ਛੇੜਨਾ ਸੀਗਾ, ਗੱਡੀ ਸਾਡੀ ਨੇ ਕਿੱਥੇ ਰੋਡ ਤੋਂ ਪਾਰ ਨਿਕਲ ਕੇ ਕਿੱਥੇ ਨਿਕਲ ਜਾਣਾ ਸੀਗਾ, ਠੀਕ ਹੈ? ਸੋ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਜਿਹੜਾ ਇੱਕ ਇੰਪੋਰਟੈਂਟ ਚੀਜ਼ ਹੈ, ਅੱਜ ਕੱਲ੍ਹ ਦੀ ਗੱਡੀਆਂ ਦੇ ਵਿੱਚ ਲੱਗਣ ਵਾਲਾ ਇੰਪੋਰਟੈਂਟ ਪਾਰਟ ਹੈ। ਇਸ ਕਰਕੇ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਜਿਹੜਾ ਟੋਪਿਕ ਹੈ, ਉਹਨੂੰ ਪੜ੍ਹਨਾ ਸਮਝਣਾ ਤੁਹਾਡੇ ਲਈ ਜ਼ਰੂਰੀ ਹੈ। ਇੱਕ ਵਾਰ ਵੀਡੀਓ ਦੁਬਾਰਾ ਦੇਖ ਲਿਓ, ਨਹੀਂ ਸਮਝ ਲੱਗੇਗਾ ਮੈਨੂੰ ਡਾਊਟ ਪੁੱਛ ਲਿਓ, ਮੈਂ ਤੁਹਾਡੇ ਡਾਊਟ ਵੀ ਕਲੀਅਰ ਕਰ ਦਾਂਗਾ। ਸਟਿਲ ਇਲੈਕਟ੍ਰੋਨਿਕ ਸਟੇਬਿਲਿਟੀ ਕੰਟਰੋਲ ਕੀ ਹੈ? ਇੱਕ ਸੇਫਟੀ ਸਿਸਟਮ ਹੈ ਜਿਹੜਾ ਅਸੀਂ ਯੂਜ਼ ਕਰਦੇ ਪਏ ਹਾਂ ਅੱਜ ਕੱਲ੍ਹ ਗੱਡੀਆਂ ਦੇ ਵਿੱਚ। ਸੋ ਅੱਜ ਲਈ ਇੰਨਾ ਹੀ, ਬਾਕੀ ਅਸੀਂ ਨੈਕਸਟ ਲੈਕਚਰ ਡਿਸਕਸ ਕਰਾਂਗੇ। ਥੈਂਕ ਯੂ।